अंदर होते फिर वो चिट्टा लाया, फिर बाहर आ गए भाई भाई सारा कुछ मिलता अंदर लुधियाना जे सेंटर। जो मैं बाहर आया सी उदो मैं बिल्कुल एन सही सी सारा कुछ एन से सूद मैं जिम भी लग गया सारा कुछ है सारा छड़ता जी। जो मैं जेल तो बाहर आया पूरा मन बनाया सी मैं संगत च नहीं पैना बुरी च ए काम च नहीं जाना दलदल च नहीं फसना। मुड़ के भाजी फिर आता ही होगा फिर मैं वही दलदल च आ गया पता नहीं किन्ने पैसे किन्ने खा गया इस टाइम करोड़ तो उपर ही ला लो जड़े खा गए दर्द होंदा सी मतलब खो ही पैंदी सी अंदरों जिदा उठते हैं ना जिदन रोटी नहीं जो खुराक नहीं मिलती बच्चे जो मन भंडी पाता है जिदा रोंद छोटे होंगे वो चीज़ होंगी जिदा नशा नहीं मिले बंदा की कुछ नहीं करता। सत श्री अकाल तुसी पंजाबी लोक चैनल देख रहे हो मैं सतनाम सिंह। पंजाब नू पंज दरियावां दी धरती कहा जाता है पर कदों पंजाब दे विच नशियां दा छेवां दरिया वगना शुरू हो गया शायद पंजाब दे लोग भी इस नू समझ नहीं सके। कदों पंजाब दे लोग अफीम भुक्की शराब पींदे पींदे कदों हैरोइन समैक जां चिट्टा पीण लग पे कदों नशे दी गिरफ्त दे विच फस गए वह भी इस चीज़ नू समझ नहीं सके। खैर वक्खो वक्खरे लोगों के वक्खो वक्खरे मत ने इस गल नू लैके पर फिर भी पंजाब दी जवानी किस कदर अज नशे दे विच फस चुकी है अज वो जवानी आप ही बोलती है। एक नौजवान जो अपनी बिल्कुल जवान उम्र के जदों उसने स्कूल दे विच दाखला लिया उस समय तो ही वह नशे दे विच किस तरह फस गया तो अजे तक नशे की गिरफ्त विचों नहीं निकल पा रहा तो उस किन्ना पछतावा उस नौजवान नू हो रहा है। ये सारी कहानी हड बीती उसकी सुन के तुसी भी हैरान हो जाओगे किस तरह ये नौजवान नशे की दलदल दे विच फसिया एक कहानी तुसी नौजवान की जुबानी ही सुन लो। नवे शहर कितनी उम्र है कितना पढ़े हैं? मेरी 21 साल उम्र है 22वां लगन वाला ते 10th दी कमारमेंट है ते वो मैं ना कमारमेंट तोड़ नहीं सकया बाद च किवें नशे च पिया? नशे च भाई मैं जिदा छोटे होंदया तो वड्डी संगत नाल रल गया वड्डे जाणिया च बहनी उठनी हो गई उन्हां नाल देख देख के की खांदे पींदे सी जिदा उही देख देख के भाजी मैं पहला गोलियां खांदा सी ठीक है। उस तो बाद मैं लग गया स्कूले नवें शहर वड्डे जदा नाल दे मुंडे सी वो टीके लांदे सी ते मैं भी गया तो मैं भाजी मैं भी ला के देखना ठीक है ते कोई धक्के ना किसे दे मूँह च नशा पाता नहीं है पहली गल अपनी मन की गल हुंदी भाई हैं ते मैं फिर ला लिया जिदा ना देखिया सी मैं जी किसी ने लाद उदा ही मैं चल मैं भी ला के देखना की जे ते फिर ना मैं ला के देखा तो सवास सवास ही लग गया भाजी। हाँ जी पहली बारी तो भाजी पता ही नहीं कितने से कितने नहीं मोटर से सुता रहे पहली बारी का ना इंजैक्शन होंगे जी वह लाता जी चिट्टा चुट्टा नहीं वो लाता जी इंजैक्शन लाता जी जिदा वो तोड़ नहीं हैगी सी उस चीज़ की जिदा बाद चो जो मैं जेल च अंदर गया अंदरों तो फिर वो चिट्टा लाया फिर बाहर आ गए भाई भाई सारा कुछ मिलता अंदर लुधियाना जेल सेंटर जेल के अंदर भी मिलता सारा कुछ नशा। जिथा इतने हूँ अपनी 500 की है 500 की है तो उत्थे अंदर बननी है 500 दी जिहड़ियां इत्थों लैके जानी उहदियां चार बनानियां ने उन्होंने चार बिट्टा बनानियां उन्होंने वह भी इन्ना ने माड़े माड़े ज़्यादा नहीं कोई अच्छा। रोक टोक भाजी जो फड़ी जाए तो फिर हाँ वो गल वक्री रेट रूट पे अंदर जिदा मुंडे कैदी हो गए कई
ਕੈਦੀਆਂ ਵਿੱਚ ਜ਼ਿਆਦਾਤਰ ਕੈਦੀਆਂ ਨੂੰ ਪਤਾ ਮਿਲਦੀ ਹੈ ਕੈਦੀਆਂ ਨੂੰ ਆਪਾਂ ਨੂੰ ਇੰਨਾ ਨਹੀਂ ਪਤਾ ਭਾਈ ਅੰਦਰ ਮਿਲਦੀ ਹੈ ਕਈ ਜਿੱਦਾਂ ਪੈਛੀ ਹੁੰਦੀ ਕਈਆਂ ਦੀ ਬਾਹਰੋਂ ਕੋਈ ਅੰਦਰ ਚੀਜ਼ ਲੈ ਜਾਂਦਾ ਐਲਕ ਹੋ ਗਏ ਬੂਟਾਂ 'ਚ ਫਸਾ ਕੇ ਕਿੱਦਾਂ ਵੀ ਕਿੱਦਾਂ ਲੈ ਕੇ ਜਾਂਦਾ ਤਾਂ ਨਹੀਂ ਪਤਾ ਬਾਹਰ ਆ ਕੇ ਜਦੋਂ ਮੈਂ ਬਾਹਰ ਆਇਆ ਸੀ ਉਦੋਂ ਮੈਂ ਬਿਲਕੁਲ ਐਨ ਸਹੀ ਸੀ ਸਾਰਾ ਕੁਛ ਐਨ ਸਿਹਤ ਸੂਤ ਮੈਂ ਜਿੰਮ ਵੀ ਲੱਗ ਗਿਆ ਸਾਰਾ ਕੁਛ ਹੈ ਸਾਰਾ ਛੱਡਤਾ ਜੀ ਅਤੇ ਜਦੋਂ ਮੁੰਡੇ ਦਾ ਫਰੈਂਡ ਦਾ ਹੀ ਫੋਨ ਆਇਆ ਕਹਿੰਦਾ ਨਸ਼ਾ ਕਿੱਦਾਂ ਕਰਨਾ ਮੈਂ ਨਹੀਂ ਭਾਈ ਮੈਂ ਤਾਂ ਨਹੀਂ ਕਰਦਾ ਮੈਂ ਤਾਂ ਛੱਡਤਾ ਬਾਅਦ 'ਚ ਜਦੋਂ ਮੈਂ ਫੋਨ ਕੱਟਿਆ ਮੈਂ ਸੋਚਿਆ ਦਿਮਾਗ 'ਤੇ ਮੈਂ ਅੱਗੇ ਵੀ ਕੀਤਾ ਹੀ ਛੱਡ ਹੀ ਦਿੱਤਾ ਮੈਂ ਚੱਲ ਲਾ ਕੇ ਦੇਖ ਲੈਂਦੇ ਇੱਕ ਵਾਰੀ ਉਹ ਭਾਅ ਜੀ ਫਿਰ ਲੱਗ ਗਿਆ ਫਿਰ ਸਵਾਦ ਦੇ ਚੱਕਰ ਜਿਹਾ ਜਿੱਦਾਂ ਦੇ ਟੀਕੇ ਹੋਰ ਸੀ ਜਿੱਦਾਂ ਚਿੱਟਾ ਹੋਰ ਆ ਫਰਕ ਇਹ ਆ ਜਿੱਦਾਂ ਉਹਦੀ ਤੋੜ ਨਹੀਂ ਹੈਗੀ ਸੈਨੀ ਅਤੇ ਇਹਦੀ ਤੋੜ ਬਹੁਤ ਜ਼ਿਆਦਾ ਚਿੱਟੇ ਦੀ ਲੱਤਾਂ ਬਾਹਾਂ ਜ਼ਿਆਦੀਆਂ ਦੁਖਦੀਆਂ ਜਿੱਦਣ ਨਹੀਂ ਮਿਲਦਾ ਯਾਦ ਆ ਇੱਕ ਦਿਨ 'ਚ ਗਰਾਮੀਆਂ ਇੱਕ ਦਿਨ 'ਚ ਗਰਾਮੀ ਵੀ ਪੀਤੀ ਭਾਅ ਜੀ ਜਿੱਦਾਂ ਪੈਸੇ ਆਉਂਦੇ ਪਤਾ ਨਹੀਂ ਲੱਗਦਾ ਕਿੱਦਾਂ ਜਾਂਦੇ ਨੇ ਫਿਰ ਨਸ਼ੇ ਦੇ ਵਿੱਚ ਇਹ ਖਾਲਾ ਹੈ ਉੱਧਰ ਲਾਲਾ ਸਿਗਰਟ ਪੀ ਲਈ ਉੱਪਰੋਂ ਇੱਦਾਂ ਪਤਾ ਨਹੀਂ ਲੱਗਦਾ ਭਾਅ ਜੀ ਸੋਚਿਆ ਸੀ ਆਪਣੇ ਬਾਰੇ ਮੈਂ ਭਾਅ ਜੀ ਜਦੋਂ ਮੈਂ ਪੂਰਾ ਐਨ ਪਹਿਲਾਂ ਮਨ ਬਣਾਇਆ ਸੀ ਜੋ ਮੈਂ ਜੇਲ੍ਹ ਤੋਂ ਬਾਹਰ ਆਇਆ ਪੂਰਾ ਮਨ ਬਣਾਇਆ ਸੀ ਮੈਂ ਸੰਗਤ 'ਚ ਨਹੀਂ ਪੈਣਾ ਬੁਰੀ 'ਚ ਇਹ ਕੰਮ 'ਚ ਨਹੀਂ ਜਾਣਾ ਦਲਦਲ 'ਚ ਨਹੀਂ ਫਸਣਾ ਮੁੜ ਕੇ ਭਾਅ ਜੀ ਫਿਰ ਹੁੰਦਾ ਹੀ ਹੋਇਆ ਫਿਰ ਮੈਂ ਉਹੀ ਦਲਦਲ 'ਚ ਆ ਗਿਆ ਮੈਂ ਤਾਂ ਸਰਕਾਰਾਂ ਨੂੰ ਜ਼ਿੰਮੇਵਾਰ ਮੰਨਣਾ ਜਿਹੜੇ ਵੇਚਦੇ ਨੇ ਉਹਨਾਂ ਨੂੰ ਮੰਨਣਾ ਜ਼ਿਆਦਾ ਸਰਕਾਰਾਂ ਦਾ ਵੀ ਨਹੀਂ ਠੀਕ ਹੈ ਅਤੇ ਜਿਹੜੇ ਵੇਚਦੇ ਨੇ ਉਹਨਾਂ ਦਾ ਵੀ ਕਾਰੋਬਾਰ ਉੱਠਦੇ ਸਿਰ ਤੋਂ ਚੱਲਦਾ ਏਜੰਸੀਆਂ ਦਾ ਕਿਉਂ ਉਹ ਕੰਮ ਵੀ ਨਹੀਂ ਕਰਦੇ ਕੋਈ ਠੀਕ ਹੈ ਉਹਨਾਂ ਦਾ ਕਾਰੋਬਾਰ ਹੀ ਇਹੀ ਚਿੱਟੇ ਦੀ ਹੋ ਸਕਦਾ ਭਾਅ ਜੀ ਹੋ ਸਕਦਾ ਸੜਕਾਂ ਫੜਦੇ ਨੇ ਡੇਲੀ ਚੱਕ ਕੇ ਲੈ ਕੇ ਜਾਂਦੇ ਨੇ ਡੇਲੀ ਆਉਂਦਾ ਉਹਨਾਂ ਫੇਰ ਆ ਜਾਂਦੇ ਜਮਾਨਤਾਂ 'ਤੇ ਇੱਦਾਂ ਤਾਂ ਭਾਅ ਜੀ ਇੱਕ ਘਰ ਨਹੀਂ ਜਾਂ ਤਾਂ ਇੱਕ ਘਰ ਹੋਵੇ ਬੰਦਾ ਫੜ ਲੈਂਦਾ ਕਈ ਘਰ ਆ ਜਿਹੜੇ ਵੇਚਦੇ ਆ 10-12 ਘਰ ਕਿਹਨੂੰ ਪੁਲਿਸ ਫੜੇਗੀ ਪਹਿਲਾਂ ਆਪਣੀ ਕਾਰਵਾਈ ਪੂਰੀ ਕਰਦੀ ਸਰਕਾਰ ਆਪਣੇ ਵੱਲੋਂ ਵੀ ਕਰਦੀ ਵੀ ਮਤਲਬ ਉਹਨਾਂ ਨੂੰ ਵੀ ਚਾਹੀਦਾ ਦਵਾਈ ਕੋਈ ਬਣਾਉਣ ਸੇਵਾ ਕੋਈ ਨਸ਼ਾ ਛੱਡਣ ਦੀ ਵਧੀਆ ਸਹੂਲਤ ਮਿਲੇ ਜਿੱਦਾਂ ਰੋਟੀ ਪਾਣੀ ਦਾ ਜਿੱਦਾਂ ਛੜਾਉਣ ਨੂੰ ਪੂਰੀ ਕਰਨਾ ਚਾਹੀਦਾ ਸਰਕਾਰ ਨੂੰ ਇੰਤਜ਼ਾਮ ਕਰਨਾ ਚਾਹੀਦਾ ਨਸ਼ਾ ਛੁਡਾਉਣ ਦਾ ਘਰ 'ਚ ਮੰਮੀ ਆ ਡੈਡੀ ਆ ਭਰਾ ਬਾਹਰ ਦੁਬਈ ਮੈਂ ਸਰਕਾਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਜਿਹੜੇ ਮੇਰੇ ਪੀਰ ਭਰਾ ਲੱਗੇ ਨੇ ਉਹਨਾਂ ਨੂੰ ਇਹੀ ਬੇਨਤੀ ਹੈ ਛੱਡਣ ਦੀ ਕੋਸ਼ਿਸ਼ ਕਰਨ ਅਤੇ ਸਰਕਾਰਾਂ ਨੂੰ ਵੀ ਮੈਂ ਕਹਿੰਦਾ ਤੁਸੀਂ ਵੀ ਜਿੰਨਾ ਵੀ ਹੁੰਦਾ ਕਰੋ ਹਾਂਜੀ ਭਾਜੀ ਜਦੋਂ ਫਿਰ ਕੇਸ ਹੀ ਪੈ ਗਏ ਫਿਰ ਬਾਹਰ ਕਿੱਥੇ ਫਿਰ ਬਾਹਰ ਵੀ ਨਹੀਂ ਬੰਦਾ ਨਾ ਇੱਧਰ ਜੋਗਾ ਰਹਿੰਦਾ ਨਾ ਉੱਧਰ ਜੋਗਾ ਮੈਂ ਤਾਂ ਸੋਚਿਆ ਸੀ ਬਾਹਰ ਜਾਵਾਂਗੇ ਚਲੋ ਵਧੀਆ ਜ਼ਿੰਦਗੀ ਹੋਏਗੀ ਨਾਲੇ ਘਰ ਬਾਹਰ ਘਰਦਿਆਂ ਨੂੰ ਲੈ ਕੇ ਜਾਵਾਂਗੇ ਪਰ ਨਹੀਂ ਇਸ ਤਰ੍ਹਾਂ ਨਹੀਂ ਹੋਇਆ ਪਤਾ ਨਹੀਂ ਕਿੰਨੇ ਪੈਸੇ ਕਿੰਨੇ ਖਾ ਗਿਆ ਇਸ ਟਾਈਮ ਕਰੋੜ ਤੋਂ ਉੱਪਰ ਹੀ ਲਾ ਲਓ ਜਿਹੜੇ ਖਾ ਗਏ ਜਿੱਦਾਂ ਪਹਿਲਾਂ ਪਾਪਾ ਇੰਗਲੈਂਡ ਸੀ ਜਿੱਦਾਂ 5 ਸਾਲ ਲਾਏ ਨੇ ਉਹ ਪੈਸੇ ਪੂਸੇ ਸੀ ਹੈਗੇ ਸੀ ਖਾ ਖੂ ਗਿਆ ਐਨ ਮਤਲਬ ਮੈਂ ਹੀ ਖਾਧਾ ਨਸ਼ਾ ਹੀ ਕੀਤਾ ਉਹਦਾ ਜ਼ਮੀਨ ਉਹ ਜਮਾਨਤ 'ਤੇ ਲਾਈ ਉਹ ਜਿਹੜੀ ਕਨਾਲ ਸੀ ਛੜਾਇਆ ਅਫਸੋਸ
ਭਾਅ ਜੀ ਅੰਦਰੋਂ ਜਿਹੜਾ ਜਦੋਂ ਬੰਦਾ ਲਾਉਂਦਾ ਨਾ ਅੰਦਰੋਂ ਜੇ ਕਹਿੰਦੇ ਨਾ ਜ਼ਮੀਰ ਜਿਹਦਾ ਮਰ ਜਾਂਦਾ ਬਾਅਦ 'ਚੋਂ ਲਾ ਲਾ ਕੇ ਉਹ ਚੀਜ਼ ਹੋ ਜਾਂਦੀ ਹੈ ਬਾਅਦ 'ਚੋਂ ਆਪਣੇ ਆਪ ਬੰਦਾ ਸੋਚਦਾ ਨਹੀਂ ਹੈ ਬੰਦੇ ਨੂੰ ਬਸ ਇੰਨਾ ਨਸ਼ਾ ਮਿਲ ਜੇ ਬਸ ਸੌ ਜੇ ਨਸ਼ਾ ਮਿਲ ਜੇ ਕਿਸ ਤਰੀਕੇ ਹੁਣ ਨਹੀਂ ਨਹੀਂ ਕੁੱਟਣਾ ਨਹੀਂ ਜਿੱਦਾਂ ਬੋਲ ਲੈਣਾ ਇੱਦਾਂ ਗਾਲਾਂ ਗੂਲਾਂ ਕੱਢ ਲੈਣੀਆਂ ਉੱਚੀ ਉੱਚੀ ਕਰਕੇ ਮੈਨੂੰ ਤੋੜ ਲੱਗਦੀ ਹੈ ਇੱਦਾਂ ਹਾਂ ਦਰਦ ਹੁੰਦਾ ਸੀ ਮੇਰਾ ਖੋ ਹੀ ਪੈਂਦੀ ਸੀ ਅੰਦਰੋਂ ਜਿੱਦਾਂ ਉੱਠਦੇ ਹਾਂ ਜਿੱਦਣ ਰੋਟੀ ਨਹੀਂ ਜਦੋਂ ਖੁਰਾਕ ਨਹੀਂ ਮਿਲਦੀ ਬੱਚੇ ਨੂੰ ਜੋ ਮਨ ਭੰਡੀ ਪਾਉਂਦਾ ਜਿੱਦਾਂ ਰੋਂਦਾ ਛੋਟੇ ਹੁੰਦੇ ਆ ਉਹ ਚੀਜ਼ ਹੁੰਦੀ ਹੈ ਜਿੱਦਾਂ ਨਸ਼ਾ ਨਹੀਂ ਮਿਲੇ ਬੰਦਾ ਕੀ ਕੁਛ ਨਹੀਂ ਕਰਦਾ ਫਿਰ ਆਉਂਦਾ ਤਾਂ ਹੈ ਮੈਂ ਹੁਣ ਫਸਿਆ ਹੋਇਆ ਛੱਡਣਾ ਚਾਹੁੰਦਾ ਮੈਂ ਇੱਕ ਵਾਰੀ ਜੇ ਛੱਡ ਗਿਆ ਨਾ ਭਾਵੇਂ ਮੋੜ ਕੇ ਨਹੀਂ ਮੈਂ ਪੈਣਾ ਸਭ ਜੇ ਕਿਸੇ ਦਾ ਫੋਨ ਵੀ ਨਹੀਂ ਕੋਲ ਰੱਖਣਾ ਸਭ ਤੋਂ ਪੁਆੜਾ ਫੋਨ ਪਹਿਲੀ ਗੱਲ ਕਨੈਕਟ ਨਹੀਂ ਕਿਸੇ ਨੂੰ ਦੇਣਾ ਆਪਣਾ ਨੰਬਰ ਜੇ ਉਦੋਂ ਫੋਨ ਨਾ ਆਉਂਦਾ ਸ਼ਾਇਦ ਮੈਂ ਇੱਥੇ ਨਾ ਆਉਂਦਾ ਕਿੱਦਾਂ ਹੁਣ ਆਪਣਾ ਤਾਂ ਨਹੀਂ ਚਲੋ ਬਾਕੀ ਪਰਿਵਾਰਾਂ ਦਾ ਜਿਹੜੇ ਲੱਗੇ ਨੇ ਮੇਰੇ ਵੀਰ ਭੈਣ ਭਰਾ ਜਿੰਨੇ ਵੀ ਉਹ ਹੀ ਸੋਚ ਲਓ ਦਲਦਲ 'ਚੋਂ ਨਿਕਲ ਜਾਓ ਉਹ ਆਪਣੀ ਜ਼ਿੰਦਗੀ ਬਣਾ ਲਓ ਮੈਂ ਤਾਂ ਪਛਤਾਨਾ ਪਿਆ ਘੜੀ ਨੂੰ ਉਡੀਕਣਾ ਪਿਆ ਮੁੜ ਕੇ ਨਹੀਂ ਜ਼ਿੰਦਗੀ ਮਿਲਣੀ ਇੱਕ ਵਾਰੀ ਹੱਥੋਂ ਲੰਘ ਗਈ ਨਾ ਚੀਜ਼ ਉਹ ਵਾਪਸ ਨਹੀਂ ਆਉਣੀ ਜ਼ਿੰਦਗੀ ਬੜੀ ਪਈ ਹੈ ਅਤੇ ਮੌਤ ਦੇ ਰਾਹ 'ਤੇ ਕੀ ਫਿਰ ਤੁਰੀ ਜਾਓ ਉਹਦਾ ਕੋਈ ਚੱਕਰ ਨਹੀਂ ਉਹਦਾ ਆਪਾਂ ਨੂੰ ਕੋਸ਼ਿਸ਼ ਕਰਨੀ ਪੈਣੀ ਇਸ ਕਰਕੇ ਮੈਂ ਇਹੀ ਕਹਿੰਦਾ ਛੱਡਣ ਦੀ ਕੋਸ਼ਿਸ਼ ਕਰੋ ਵੱਧ ਤੋਂ ਵੱਧ ਦਵਾਈ ਖਾਓ ਹੌਲੀ ਹੌਲੀ ਘਟਾਓ ਉਹਨੂੰ ਲਾਓ ਨਾ ਘਟਾਓ ਉਸ ਚੀਜ਼ ਨੂੰ ਹਾਂਜੀ ਕੋਈ ਡਰ ਨਹੀਂ ਯਾਰ ਜਦੋਂ ਨਿਕਲ ਗਿਆ ਨਾ ਕੁਛ ਕਰਕੇ ਦਿਖਾ ਦੇਣਾ ਘਰਦਿਆਂ ਨੂੰ ਜੋ ਵੀ ਰਹਿੰਦੇ ਨੇ ਖਾ ਪੂਰੇ ਕਰ ਦਿੰਦੇ ਨੇ ਆਪਾਂ ਮਤਲਬ ਇੱਕ ਵਾਰੀ ਛੱਡ ਗਿਆ ਨਾ ਮੈਂ ਜਿੰਨੇ ਵੀ ਪੈਸੇ ਹੁਣ ਖਾਧੇ ਪੰਜ ਪੰਜ ਸੌ ਹਜ਼ਾਰ ਉਹੀ ਜੇ ਕਿਤੇ ਜੋੜੇ ਜਾਂਦੇ ਉਹੀ ਜੇ ਕੋਲ ਹੁੰਦੇ ਕੀ ਨਹੀਂ ਬਣਾਉਂਦੇ ਘਰ ਕਮਰਾ ਚਵਾਰਾ ਨਵਾਂ ਬਣ ਜਾਣਾ ਸੀ ਕਈ ਕੁਛ ਬਣ ਜਾਣੇ ਗੱਡੀ ਆ ਜਾਣੀ ਸੀ ਪਰ ਨਹੀਂ